ये लोग नहीं मारने, ये हमने हमारे राज्य में हमारे नाल पड़े, हम यहाँ रहे, ये भी यहाँ रहे, ये कोई पाकिस्तान नाल मुकाबला इतने नहीं होना, उन्होंने ना कोई मुकाबला नहीं करना, ये तो हमारे भाई हैं, मरन जमनो दुध गुजरा दे घर से आना जी, कोई भी ब्याह शादी होनी गुजरा दे घर से ला पिपलू ताई सारे पिंड सलूई ताई गुजर दुध जरूरत भी ब्याह शादी नो मरन मकान सोला कुछ भी है गुजरा दुध मिलना, ये नहीं मारने हमारे भाई है। अज भी जनाब पाकिस्तान के फोन आते हैं कहते लक्ष्मण सिंह सूबेदार के बसे हो सुरग जिन्होंने साडे खाते जान कुर्बान की। मेरा नाम दीन मोहम्मद की बजाय दीन मोहम्मद दीना ना से रख दिता दीना ना ताड़ा की सिगा तार गुजरन दे उन्हें मंदिर दे पर इन्ना बड़ा चांदी दिया देवरां दा मतलब ठेस लाया फिर साडे सामने वो बंडिया कहने भी तुसी इत्थे इत्थे आके तैनू हर चीज खाण नू मालटा अंगूर हर चीज खाण नू तू पहाड़ नू क्यों लाउंदा कहिंदा सानू किन्नू कु अंगूर सानू जिहड़े सानू उह वी खरीद मैं अज आया जी हिमाचल प्रदेश विच ये बिल्कुल हुशियारपुर के चढ़ते पासे का इलाका आ ते कदे हुशियारपुर का हिस्सा रहा 47 तो पहला ये ऊना तहसील सी हुशियारपुर की बाद च ऊना जिला बन गया तो ये अंब तहसील के पिंड ने जिन्हां दे विच अज मैं आया इस पिंड नूं जिहड़े बंदे इत्थों गए आ 47 ते इहनूं रौड़ करके जाणदे होणगे लेकिन यदा एक होर नाम ही आ चौंकी मनियार मनियार ये दो बजुर्ग साढ़े बड़े इतिहासक बजुर्ग ने अपने वेले के पहलवान रहे और रौलिया वेले इन्हों की जी उम्र सी कोई 14-15 साल सी जी हाँ जी मतलब काफ़ी गल्लां इन्हां कोलों सानूं सुणन मिलणगियां 47 तो पहलां दियां 47 तो बाद दियां फिर 47 तो बाद ये बड़े वड्डे पहलवान रहे इन्हों तो सुना कि वह गल्ला इन्होंने कित्थे कित्थे केड़िया केड़िया गल्ला मारियां। बाबा जी सलाम। वालेकुम सलाम। की नाम जी तुहाडा? दीन मोहम्मद। अच्छा ते 47 वेले उम्र किन्नी सी अपनी? 15-14 साल जी। ते आ पिंड दा की नाम है? हाजी पिंड दा नाम इहदा रप पिंड का नाम रोड था वैसे खास जरा चौकी मनियार था। इतने कोई चौकी होंगी सी? नहीं अच्छा। पहले साड़ी होश से पहले होंगी हो गए तो साड़ी होश में नहीं थी। तो हुशियारपुर जिले का पिंड से का पहला है ना जी? हाँ जी उस वेला हुशियारपुर ना थे जी। उस वेले तुम हुशियारपुर जाते रहे हैं? हाँ हुशियारपुर जाते रहे जी। तुर के? हाँ तुर के जाते जी। ठीक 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 47 तो पहला? हाँ जी 47 तो पहला। उदो ये सड़क तो नहीं होनी जीडिया हिमाचल वालों पहाड़ा वालों आई? कोई सड़क नहीं सो पैदल दे रास्ते होंगे तो सारे पहाड़ी रास्ते। हाँ जी पगडंडिया। हाँ जी ठीक। अच्छा की कर जाते होंगे हुशियारपुर? गगरेट हुशियारपुर तो इतने तो सौदा पत्ता ही लिया। अच्छा अच्छा अच्छा। हाँ जी उस वेला मार्केट जी थी हुशियारपुर की और गगरेट। अच्छा गगरेट इतों कितनी दूर है? गगरेट इतने तो होने को 20 मील 20 मील 20 किलोमीटर तो हुशियारपुर को 40 किलोमीटर 40 किलोमीटर के करीब। ये की नाम जी अपना? इब्राहिम। इब्राहिम ठीक है जी। तो ताड़ी उम्र कितनी सी जो? मेरा तो 3 साल का फर्क है मैं 90 पुज गए। अच्छा अच्छा ठीक है जी। ਤੁਸੀਂ ਵੀ ਜੱਦੀ ਪੁਸ਼ਤੀ ਇਸੀ ਪਿੰਡ ਚ ਰਹਿੰਦੇ ਸੀ? ਤੁਹਾਡੇ ਅੱਬਾ ਜੀ ਦਾ ਕੀ ਨਾਮ ਹੈ? ਤੁਹਾਡੇ ਅੱਬਾ ਜੀ ਦਾ ਕੀ ਨਾਮ ਸੀ? ਨਾਨਕੂ। ਹਾਂਜੀ ਨਾਨਕੂ ਨਾਨਕੂ ਨਾਨਕੂ। ਵਾਹ ਜੀ ਵਾਹ। ਇਹ ਬੜਾ ਪੂਰੇ ਪਿੰਡ ਦੀ ਗੁਜਰਾਂ ਦੀ ਇੱਕੋ ਗੋਤ ਸੀਗੀ? ਹਾਂ ਨਾ ਦੋ ਤਿੰਨ ਗੋਤ ਤੇ। ਕਿਹੜੇ ਕਿਹੜੇ? ਇੱਕ ਸਾ
ਟੇਕੀ ਦਾ, ਇੱਕ ਪੋਸਵਾਲ ਦਾ, ਇੱਕ ਬਜਾੜ ਸੀ। ਤੁਹਾਡਾ ਕਿਹੜਾ ਜੀ? ਚੇਚੀ। ਅੱਛਾ, ਇਹ ਵੀ ਚੇਚੀ, ਤੁਸੀਂ ਵੀ ਚੇਚੀ? ਠੀਕ। ਇਹ ਵੱਡਾ ਭਰਾ ਤੇ ਮੈਂ ਛੋਟਾ। ਸਕੇ ਭਰਾ ਤੁਸੀਂ? ਤਾਇਆ ਚਾਚੀਆਂ ਦੇ। ਤਾਇਆ ਚਾਚੀਆਂ ਦੇ, ਠੀਕ ਹੈ ਜੀ, ਠੀਕ ਹੈ। ਅਤੇ ਨਾਲ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਆ? ਨਾਲ ਨਾਲ ਕਈ ਲੱਗਦੇ ਜੀ, ਬੜੂਹੀ ਵੀ ਹੈ, ਦਿਲੋਂ ਵੀ ਹੈ, ਅਤੇ ਪੈਰਾ ਵੀ ਹੈ, ਦਿਹਾੜਾ ਵੀ ਹੈ, ਚਰੂੜੂ ਵੀ ਹੈ, ਕਈ ਪਿੰਡ ਹੈਗੇ। ਠੀਕ ਹੈ ਜੀ। ਇਧਰਲੇ ਪਾਸੇ? ਇਧਰਲੇ ਪਾਸੇ ਬਸਲੇੜ ਵੀ ਹੈ, ਜੋਲ ਵੀ ਹੈ, ਸ਼ਰੇੜੀ ਵੀ ਹੈ, ਅਟਿਆ ਵੀ ਹੈ, ਬਗਨਾਲ ਵੀ ਹੈ, ਬਲੌਣ ਵੀ ਹੈ। ਅੱਛਾ ਜੀ। ਇਸ ਦਿਸ਼ਾ 'ਚ? ਇਸ ਸਾਈਡ ਅੰਬੇੜਾ। ਅੰਬੇੜਾ, ਹਾਂਜੀ, ਠੀਕ। ਇਹ ਸਾਰੇ ਗੁੱਜਰਾਂ ਦੇ ਪਿੰਡ ਸੀਗੇ? ਨਹੀਂ ਨਹੀਂ, ਹਿੰਦੂਆਂ ਦੇ ਸੀ, ਗੁੱਜਰਾਂ ਦਾ ਇਹੋ ਤੇ ਚੌਕੀ ਮਨਿਆਰ। ਬਸ ਤੁਹਾਡਾ ਪਿੰਡ? ਹਾਂਜੀ। ਅੱਛਾ ਅੱਛਾ ਅੱਛਾ। ਬਾਕੀ ਹੋਣਗੇ, ਥੋੜ੍ਹੇ ਥੋੜ੍ਹੇ ਹੋਣਗੇ? ਆਹੋ, ਥੋੜ੍ਹੇ ਇੱਕ ਇੱਕ, ਦੋ ਦੋ ਘਰ। ਅਤੇ ਤੁਸੀਂ, ਤੁਹਾਡਾ ਪਿੰਡ ਸਾਰਾ ਹੀ ਗੁੱਜਰਾਂ ਦਾ ਸੀ? ਗੁੱਜਰਾਂ ਦਾ। ਇੱਥੇ 40 ਘਰ ਸੀ ਸਨ 47 'ਚ। 40 ਘਰ ਸੀ? ਹਾਂਜੀ। ਅੱਛਾ, 40 ਦੇ ਉਹ ਬਜ਼ੁਰਗਾਂ ਦੇ ਨਾਂ ਚਲੇ ਗਏ ਪਾਕਿਸਤਾਨ 'ਚ, ਦੋ ਚਾਰ ਘਰ ਰਹਿ ਗਏ। ਦੋ ਚਾਰ ਰਹਿ ਗਏ? ਹਾਂ। ਉਹ ਚੇਚੀਆਂ ਦੇ ਰਹਿ ਗਏ ਬਸ? ਚੇਚੀਆਂ ਦੇ ਰਹੇ, ਨਾ ਇੱਕ ਦੋ ਘਰ ਬਜਾੜਾਂ ਦੇ ਵੀ ਹੈਗੇ। ਹੈਗੇ ਆ? ਅੱਛਾ ਅੱਛਾ ਅੱਛਾ। ਅਤੇ ਉਹ ਜਿਹੜੇ 40 ਘਰ ਸੀ, ਉਹਨਾਂ ਦੇ ਨਾਂ ਯਾਦ ਆ? ਉਹ ਜੀ ਬਜ਼ੁਰਗ ਹੈਗੇ, ਅਸੀਂ ਛੋਟੇ ਛੋਟੇ ਤੇ ਜਦ ਕਿਸੇ ਦਾ। ਤੁਹਾਨੂੰ ਕਿੰਨੇ ਕੁ ਨਾਂ ਯਾਦ ਆ ਦੱਸ ਦਿਓ, ਜਿੰਨੇ ਵੀ ਨਾਂ ਯਾਦ ਆ ਦੱਸੋ। ਅਸੀਂ ਜੀ, ਮਤਲਬ ਇਹ ਹੈ ਵੀ ਕਈਆਂ ਦੇ ਜਾਣਦੇ, ਕਈਆਂ ਦੇ ਨਹੀਂ ਵੀ ਜਾਣਦੇ। ਜਿਨ੍ਹਾਂ ਦੇ ਜਾਣਦੇ ਉਹਨਾਂ ਦੇ ਨਾਂ ਦੱਸ ਦਿਓ। ਨੂਰਬਖਸ਼, ਨੂਰ ਅਹਿਮਦ, ਫਿੱਡੂ, ਅਤੇ ਮਤਲਬ ਇਹ ਹੈ ਰਾਜੂ, ਜੁਲਫੀ, ਹੈਂ, ਕਰਮਦੀਨ, ਫਜਲੂ, ਗੁਲਾਮੀ, ਅਤੇ ਖੈਰੂ, ਅਤੇ ਮਤਲਬ ਇਹ ਹੈ ਵੀ ਜਮਾਲਦੀਨ, ਤਾਂ ਮਿੱਠੂ, ਤਾਂ ਨੂਰ ਅਹਿਮਦ, ਮੋਜਦੀਨ, ਥੱਲੇ ਕੁਤਬਦੀਨ ਮਾਸਟਰ, ਮੌਲੂ, ਬਦਰਦੀਨ, ਸ਼ਤਰੂ, ਜੁਲਲਾ। ਜਾਣਦੇ ਹੋਣੇ ਆ? ਹਾਂਜੀ। ਜਿਹੜੇ ਰਹਿ ਗਏ ਨਾ ਉਹ ਦੱਸ ਦਿਓ ਤੁਸੀਂ। ਇੱਥੇ ਭਲਵਾਨ ਹੋਏ ਜੀ ਓਮਕਾਰ ਦਿਲੀਆ ਮਤਾਰੀ। ਅੱਛਾ ਜੀ। ਪਹਿਲੇ ਬੜੇ ਮਸ਼ਹੂਰ। ਤੁਸੀਂ ਉਹਨਾਂ ਨੂੰ ਘੁਲਦੇ ਵੇਖਿਆ? ਨਹੀਂ, ਅਸੀਂ ਨਹੀਂ ਉਹ ਦੇਖੇ, ਨਾ ਸੁਣੇ ਉਹਨਾਂ ਦੇ। ਉਹਦੇ ਬਾਅਦ ਕਰਮਦੀਨ ਹੋਇਆ। ਕਰਮਦੀਨ ਹੋਇਆ ਬਹੁਤ ਅੱਛਾ ਪਹਿਲਵਾਨ ਹੋਇਆ, ਉੱਪਰ ਪਹਾੜਾਂ ਵਿੱਚ ਵੀ ਜਾਂਦਾ ਰਿਹਾ, ਇੱਧਰ ਵੀ ਪੰਜਾਬ ਵਿੱਚ ਹੀ ਜਾਂਦਾ ਰਿਹਾ। ਉਸ ਤੋਂ ਬਾਅਦ ਉਸ ਮਾਲਕ ਨੇ ਮੈਨੂੰ ਹੀ ਹਿੰਮਤ ਦਿੱਤੀ। ਵਾਹ, ਤੁਸੀਂ ਫਿਰ ਉਹ ਲੜੀ ਨੂੰ ਅੱਗੇ ਤੋਰਿਆ। ਹਾਂਜੀ ਜੀ। ਤੁਹਾਡੇ ਤੁਹਾਡੇ ਅੰਦਰ ਇਹ ਕਿਵੇਂ ਆਇਆ ਵੀ ਮੈਂ ਵੀ ਘੁਲਣਾ, ਮੈਂ ਪਹਿਲਵਾਨ ਬਣਨਾ? ਕਿਹਨੂੰ ਵੇਖ ਕੇ ਤੁਹਾਡੇ ਮਨ 'ਚ ਖਿਆਲ ਆਇਆ ਸੀ? ਕਰਮਦੀਨ ਨੂੰ। ਵਾਹ ਜੀ ਵਾਹ। ਕਰਮਦੀਨ ਉੱਧਰ ਚਲਾ ਗਿਆ? ਹਾਂ, ਪਾਕਿਸਤਾਨ ਚਲਾ ਗਿਆ, ਜਾਂਦਾ ਨਹੀਂ ਥਾ, ਮਗਰ ਉਹਦੇ ਜਿਹੜੇ ਰਿਸ਼ਤੇਦਾਰ ਤੇ ਜਿਸ ਵਕਤ ਉਹ ਚਲੇ ਗਏ ਉਸ ਵੇਲਾ ਉਹਨੂੰ ਜਾਣਾ ਪਿਆ। ਠੀਕ ਠੀਕ। ਹਾਂਜੀ, ਮਤਲਬ ਤੁਹਾਡਾ ਉਸਤਾਦ ਕਹਿ ਲਓ ਜਾਂ ਜਿਹਨੂੰ ਦੇਖ ਕੇ ਤੁਹਾਡੇ ਅੰਦਰ ਇਹ ਗੱਲ ਆਈ ਮੈਂ ਘੋਲਣਾ, ਉਹ ਕਰਮਦੀਨ ਸੀ? ਹਾਂਜੀ। ਉਹ ਬਜਾੜਾਂ 'ਚੋਂ ਸੀ ਜਾਂ ਚੇਚੀਆਂ 'ਚੋਂ? ਉਹ ਪੋਸਵਾਲਾਂ ਵਿੱਚੋਂ ਦਾ। ਕਿੱਡਾ ਕੁ ਤਕੜਾ ਪਹਿਲਵਾਨ ਸੀ ਜੀ ਉਹ? ਪੰਜਾਬ ਦੇ ਪਹਿਲਵਾਨ ਇੱਕ ਮਤਲਬ ਇਹ ਹੈ ਬਿੱਲਾ ਬਿੱਲਾ ਤਾਂ ਉਹਨਾਂ ਤੋਂ, ਉਹ ਵੀ ਦੇ ਕੋਲੋਂ ਢਾਹ ਹੋਇਆ। ਤਾਂ ਇੱਕ ਹੋਰ ਸਾਹੂ ਦਾ ਨਾਂ ਨਹੀਂ ਮੈਨੂੰ ਆਇਆ ਕਰਦਾ, ਉਹਨਾਂ 'ਤੇ ਜਵਾਬ ਉਹ ਨਹੀਂ ਢਾਹ ਹੋਏ, ਦੋ ਪਹਿਲਵਾਨ ਪੰਜਾਬ ਦੇ, ਹੋਰ ਬਾਕੀ ਸਾਰੇ ਜਿਹੜੇ ਪੰਜਾਬ ਦੇ ਆਉਂਦੇ ਅਤੇ ਢਾਹਦਾ ਤਾ। ਪੰਜਾਬ ਦੇ ਸਾਰੇ ਪਹਿਲਵਾਨ ਢਾਹ ਲੈਂਦਾ ਸੀ, ਦੋ ਨਹੀਂ ਢਾਹ ਹੋਏ ਉੱਥੋਂ? ਦੋ ਨਹੀਂ ਢਾਹ। ਇੱਕ ਬਿੱਲਾ ਅਤੇ ਦੂਜਾ ਮੇਰਾ ਮੇਰਾ ਕਰਮਦੀਨ। ਉਹਨਾਂ ਦਾ ਘਰ ਕਿੱਥੇ ਸੀਗਾ? ਇਹ ਹੈ ਚੀਲੇ ਪਾਸੇ, ਮਤਲਬ ਇਹ ਹੈ ਥੋੜ੍ਹਾ ਜਿਹਾ ਦੂਰ। ਤੁਸੀਂ ਬਚਪਨ ਤੋਂ ਉਹਨੂੰ ਦੇਖਦੇ ਸੀ ਘੁਲਦੇ? ਹਾਂਜੀ, ਘੁਲਦੇ। ਤੁਹਾਡੇ ਮਨ 'ਚ ਇਹ ਗੱਲ ਸੀ ਵੀ ਮੈਂ ਵੱਡਾ ਹੋ ਕੇ ਕਰਮਦੀਨ ਵਰਗਾ ਪਹਿਲਵਾਨ ਬਣ? ਹਾਂਜੀ। ਇਹ ਛਿੰਝ ਕਿੱਥੇ ਪੈਂਦੀ ਸੀਗੀ? ਛਿੰਝ ਪਹਿਲੀ ਤਾਂ ਚੱਲਦੀ ਸੀ ਕੜਪ ਦੇ ਗੁੱਗੇ 'ਤੇ। ਖੱਡ ਬਜ਼ੌਰ? ਕੜਪ 'ਤੇ, ਕੜਪ ਦਾ ਗੁੱਗਾ ਹੋਇਆ ਉੱਥੇ ਤਾਂ ਪਹਿਲੀ ਛਿੰਝ ਚੱਲਦੀ ਹੈ। ਅੱਛਾ ਜੀ। ਉਹਦੇ ਬਾਅਦ ਸੂਰੀ ਜੀ, ਫਿਰ ਉਸ ਤੋਂ ਬਾਅਦ ਸੂਰੀ ਦੇ ਬਾਅਦ ਆ ਜਾਂਦੀ ਸੀ ਬਲੌਣ। ਬਲੌਣ ਤੋਂ ਬਾਅਦ ਫਿਰ ਚਲੀ ਜਾਂਦੀ ਸੀ ਸਦਾ ਸੇਵ ਜੀ, ਮੰਦਰ ਹੈ ਉੱਥੇ। ਫਿਰ ਉਸ ਤੋਂ ਬਾਅਦ ਚਲੀ ਜਾਂਦੀ ਸੀ ਮਤਲਬ ਇਸ ਪਾਸੇ ਹੈਗਾ ਠੱਠ, ਠੱਠ
ਠੱਠਲ ਤੋਂ ਬਾਅਦ ਚਲੀ ਜਾਂਦੀ ਤੀ ਇੱਧਰ ਧਮਾਂਦਰੀ ਜੀ, ਇਸੇ ਤਰ੍ਹਾਂ ਚੱਲੀਆਂ ਉਹਨਾਂ ਵਿੱਚ ਚਲੀ ਜਾਂਦੀਆਂ ਤੀਆਂ, ਮਤਲਬ ਇੱਕ ਤੋਂ ਬਾਅਦ ਦੂਜੀ ਥਾਂ। ਹਾਂਜੀ, ਤੁਸੀਂ ਨਾਲ ਨਾਲ ਹੀ ਰਹਿਣਾ? ਹਾਂਜੀ, ਠੀਕ ਹੈ। 47 ਤੋਂ ਬਾਅਦ ਤੁਸੀਂ ਘੁਲਣਾ ਸ਼ੁਰੂ ਕੀਤਾ? ਹਾਂਜੀ, 47 ਤੋਂ ਬਾਅਦ ਦੇਖ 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 ਜਿਹੜਾ ਥਾ ਉਹ ਮਤਲਬ ਹੈ 47 ਅਤੇ ਛੀਆਂ ਵਿੱਚ ਜਾਂਦਾ ਤਾ। ਪਹਿਲੀ ਦਫ਼ਾ ਜਿਸ ਵੇਲਾ ਮੈਨੂੰ ਪਿਤਾ ਨੇ ਮੇਰੇ ਨਾਲ ਘੁਲਾਇਆ, ਉਸ ਵੇਲਾ ਜੋਲ ਦੀ ਛਿੰਝ ਵਿੱਚ ਘੁਲਾਇਆ ਤਾ। ਅੱਛਾ, ਜੋਲ ਪਿੰਡ ਹੈ ਇੱਥੇ, ਜੋਲ ਦੀ ਛਿੰਝ ਦੇ ਵਿੱਚ ਘੁਲਾਇਆ ਤਾ। ਉਹਦੇ ਬਾਅਦ ਮੈਂ ਛੋਟੀਆਂ ਛੋਟੀਆਂ ਛਿੰਝਾਂ ਵਿੱਚ ਜਾਣ ਲੱਗ ਪਿਆ, ਦੂਸਰੇ ਸਾਲ ਨੂੰ ਬੜੀਆਂ ਛਿੰਝਾਂ ਵਿੱਚ ਜਾਣ ਲੱਗ ਪਿਆ। ਵਾਹ, ਪੰਜਾਬ ਦਾ ਚਰਨਾ ਆਉਂਦਾ ਤਾ ਉਹ ਮੇਰੇ ਨਾਲੋਂ ਜ਼ੋਰ ਵਾਲਾ ਤਾ। ਉਹਦੇ ਬਾਅਦ ਕਸ਼ਮੀਰਾ ਆਉਂਦਾ ਰਿਹਾ, ਸਵਰਨਾ ਆਉਂਦਾ ਰਿਹਾ, ਇਹ ਸਾਰੇ ਮੇਰੇ ਢਾਏ, ਇੱਕ ਚਰਨਾ ਨਹੀਂ ਢਾ ਹੋਇਆ। ਚਰਨਾ ਕਿਹੜੇ ਪਿੰਡ ਦਾ ਸੀ? ਗੁਰਦਾਸਪੁਰ ਬਟਾਲੇ ਦਾ। ਬਟਾਲੇ ਦਾ? ਹਾਂਜੀ, ਪੁੰਮਣ ਪਹਿਲਵਾਨ ਤਾ ਉਹ ਜਲੰਧਰ ਦਾ ਤਾ। ਇੱਕ ਤੁਹਾਡੀ ਕਹਾਣੀ ਸੁਣੀ ਆ ਵੀ ਇੱਕ ਪਹਿਲਵਾਨ ਨੇ ਤੁਹਾਨੂੰ ਚੈਲੰਜ ਕੀਤਾ, ਫਿਰ ਤੁਹਾਡੇ ਠਾਕਰਾਂ ਨੇ ਜਿਹੜੇ ਰਾਜਪੂਤ ਸੀ ਉਹਨਾਂ ਨੇ ਕਿਹਾ ਵੀ ਆਪਾਂ ਅਗਲੇ ਦਿਨ ਛਿੰਝ ਕਰਾਂਗੇ, ਫਿਰ ਤੁਸੀਂ ਉਹਨੂੰ ਬਹੁਤ ਉੱਚਾ ਲੰਮਾ ਸੀ, ਉਹਨੂੰ ਬਹੁਤ ਛੇਤੀ ਢਾ ਲਿਆ ਸੀ, ਉਹ ਕਿਹੜੀ ਗੱਲ ਸੀ? ਉਹ ਹੈਗਾ ਤਾਂ ਜੀ ਡਠਵਾੜਾ ਪਿੰਡ ਜੀ। ਕਿੱਦਾਂ ਹੋਈ ਸੀ ਗੱਲ? ਉੱਥੇ ਮੇਰੀ ਕੁਸ਼ਤੀ ਦੋ ਦਿਨ ਛਿੰਝ ਹੁੰਦੀ ਹੈ, ਪਹਿਲੇ ਦਿਨ ਕੁਸ਼ਤੀ ਸਾਡੀ ਬਰਾਬਰ ਰਹੀ, ਕੋਈ ਨਹੀਂ ਢਹਿ ਢੁਆ ਹੋਇਆ ਜੀ। ਉਸ ਤੋਂ ਬਾਅਦ ਮਤਲਬ ਇਹ ਹੈ ਦੂਸਰੇ ਦਿਨ ਫਿਰ ਮਾਲੀ ਪਰ ਕੁਸ਼ਤੀ ਹੋਈ, ਫਿਰ ਮੈਂ ਉਹਨੂੰ ਦੂਜੇ ਦਿਨ ਢਾ ਦਿਆ। ਅੱਛਾ ਅੱਛਾ, ਹਾਂਜੀ। ਕੀ ਮਿਲਦਾ ਹੁੰਦਾ ਸੀ ਤੁਹਾਨੂੰ ਉਸ ਵੇਲਾ? ਰੁਪਈਆ, ਸਵਾ ਰੁਪਈਆ ਮਿਲਦਾ ਤਾ। ਗੁਜ਼ਾਰਾ ਹੋ ਜਾਂਦਾ ਸੀ ਉਹਨਾਂ ਨਾਲ? ਗੁਜ਼ਾਰਾ ਹੋ ਜਾਂਦਾ ਤਾਂ, ਚੀਜ਼ਾਂ ਸਸਤੀਆਂ ਹੁੰਦੀਆਂ ਸੀਆਂ, ਮਹਿੰਗੀਆਂ ਨਾ ਤਾਂ ਹੁੰਦੀਆਂ ਤਾਂ। ਇਹ ਗੱਲ ਸੱਚੀ ਆ ਕਿ ਉਦੋਂ ਪਹਿਲਵਾਨਾਂ ਨੂੰ ਸਾਰਾ ਪਿੰਡ ਘਿਓ ਦਿੰਦਾ ਸੀ? ਹਾਂਜੀ, ਇਹ ਗੱਲ ਸੱਚੀ ਆ। ਹਾਂ, ਇਕੱਠੇ ਜਿਸ ਵੇਲਾ ਛਿੰਝ ਦਾ ਪਿੜ ਮੁਕਰ ਹੋ ਜਾਣਾ, ਉਸ ਵੇਲਾ ਪਿੜ ਦੇ ਜਿੰਨੇ ਵੀ ਪਿੰਡ ਦਿਆਂ ਨੇ ਉਹਨਾਂ ਨੇ ਮਾਲ ਉੱਥੇ ਮਾਲ ਇਕੱਠਾ ਕਰ ਦੇਣਾ, ਪੈਸੇ ਹੀ ਇਕੱਠੇ ਕਰ ਦੇਣੇ, ਘਿਓ ਵੀ ਇਕੱਠਾ, ਦੁੱਧ ਵੀ। ਅੱਛਾ, ਤਾਂ ਅੱਛਾ, ਬਾਕੀ ਚਲੋ ਹੁਣ ਥੋੜ੍ਹੀ ਜਿਹੀ ਗੱਲ ਆਪਾਂ ਇੱਥੇ ਬੰਦ ਕਰਕੇ ਨਾ ਤੁਹਾਡੀਆਂ ਰਿਸ਼ਤੇਦਾਰੀਆਂ ਪੁੱਛਦੇ ਹਾਂ। ਰਿਸ਼ਤੇਦਾਰੀਆਂ ਤੁਹਾਡੀਆਂ ਕਿੱਥੇ ਕਿੱਥੇ ਸੀਗੀਆਂ? ਸਾਡੀਆਂ ਰਿਸ਼ਤੇਦਾਰੀਆਂ ਬੜੂ ਹੀ ਵੀ ਥੀਆਂ ਜੀ, ਅੰਬ ਵੀ ਥੀਆਂ ਤਾਂ, ਨਹਿਰੀਆਂ ਵੀ ਥੀ ਜੀ, ਦਾਦੀ ਸਾਡੀ ਨਹਿਰੀਆਂ 'ਤੇ ਥੀ। ਅੱਛਾ ਜੀ, ਹਾਂਜੀ। ਤਾਂ ਇੱਧਰ ਮਤਲਬ ਅਰਨਾਲੇ ਕੋਟਲੇ ਵੀ ਥੀਆਂ ਜੀ, ਮਤਲਬ ਆਉਂਦੇ ਜਾਂਦੇ ਸੀ ਤੁਸੀਂ? ਹਾਂਜੀ, ਇੱਕ ਦੂਜੇ ਦੇ ਪੈਦਲ ਹੀ ਜਾਂਦੇ ਸੀ, ਪੈਦਲ ਹੀ ਆਉਂਦੇ ਸੀ। ਠੀਕ ਹੈ, ਜਿਹੜੇ ਤੁਹਾਡੇ ਹਾਣ ਦੇ ਸੀਗੇ? ਹਾਂਜੀ, ਉਸ ਵੇਲੇ ਉਹਨਾਂ ਦੇ ਵੀ ਨਾਂ ਦੱਸੋ ਜਿਹਨਾਂ ਨਾਲ ਤੁਸੀਂ ਖੇਡਦੇ ਮਲਦੇ ਰਹੇ ਗਲੀਆਂ 'ਚ। ਚਿਰਾਗਦੀਨ ਥਾ ਇੱਕ ਮੁੰਡਾ, ਚਲਾ ਗਿਆ ਸੀ ਉਹ ਵੀ, ਉਹ ਪਾਕਿਸਤਾਨ ਚਲਾ ਗਿਆ ਤਾ। ਹੋਰ ਜੀ, ਸਲਾਮਤ ਅਲੀ, ਨਿਆਮਤ ਅਲੀ, ਜਾਨ ਮੁਹੰਮਦ, ਮੁਹੰਮਦ ਦੀਨ ਹੁਕਮੀ, ਬਦਰੂ ਸਤਰੂ, ਕੁਤਬਦੀਨ ਮਾਸਟਰ ਦਾ। ਅੱਛਾ, ਉਹ ਤੁਹਾਡੇ ਤੋਂ ਵੱਡਾ ਹੋ? ਹਾਂ, ਵੱਡਾ। ਅੱਛਾ, ਤੁਹਾਡੀਆਂ ਰਿਸ਼ਤੇਦਾਰੀਆਂ ਕਿੱਥੇ ਕਿੱਥੇ? ਤੁਹਾਡੀਆਂ ਰਿਸ਼ਤੇਦਾਰੀਆਂ ਨਾਨਕੇ ਸੀ ਮੇਰੇ, ਅਰਨਿਆਲਾ ਕੋਟਲੇ ਜਿਹੜਾ ਹੁਣ ਉਹਨੇ 'ਚ ਆ ਗਿਆ। ਠੀਕ ਹੈ ਜੀ। ਹਾਂ, ਰਿਸ਼ਤੇਦਾਰੀ ਸਾਡੀ ਪੰਜੌਰ ਵੀ ਸੀ, ਖੱਡ ਪੰਜੌਰ। ਹਾਂਜੀ, ਠੀਕ। ਅੰਬ ਵੀ ਸੀ ਜੀ, ਦਿਲਵਾਂ ਵੀ ਸੀ, ਬਰੂਹੀ ਵੀ ਸੀ, ਇਹ ਧਾਰ ਗੁਜਰੇ ਵੀ ਸੀ, ਰਿਸ਼ਤੇਦਾਰੀਆਂ ਸਾਡੀਆਂ ਬਹੁਤ ਡਿੱਗੀ ਜੀ। ਅੱਛਾ ਅੱਛਾ ਅੱਛਾ, ਹਾਂਜੀ। ਉਦੋਂ ਮਤਲਬ ਇਸ ਇਲਾਕੇ 'ਚ ਕਾਫੀ ਗੁੱਜਰ ਸੀਗੇ, ਹੈ ਨਾ? ਹਾਂਜੀ ਹਾਂਜੀ, ਠੀਕ। ਉਦੋਂ ਖੇਤੀਬਾੜੀ ਵੀ ਹੁੰਦੀ ਸੀ ਜਾਂ? ਖੇਤੀਬਾੜੀ ਕਰਦੇ ਤੇ ਸਾਰੇ, ਨੌਕਰੀ ਨਾਕਰੀ ਘੱਟ ਹੀ, ਖੇਤੀਬਾੜੀ ਜ਼ਿਆਦਾ ਕਰਦੇ ਤੇ। ਅਤੇ ਮਸੀਤਾਂ ਕਿੰਨੀਆਂ ਸੀ ਪਿੰਡ 'ਚ? ਮਸੀਤਾਂ ਹੈ ਨਾ ਸੋ ਸਾਡੇ। ਅੱਛਾ, ਕੋਈ ਨਹੀਂ ਹੁਣ, ਇੱਕ ਅੱਗ ਪਹਿਲੇ ਸੀ ਨਾ ਕੋਈ, 47 ਤੋਂ ਪਹਿਲਾਂ ਜਦੋਂ ਵੀ ਈਦ ਆਉਂਦੀ ਸੀ ਫਿਰ ਕਿੱਥੇ? ਖੇਤਾਂ ਵਿੱਚ, ਖੇਤਾਂ 'ਚ ਪੜ੍ਹ ਲੈਣੀ, ਖੇਤਾਂ 'ਚ ਪੜ੍ਹ ਲੈਣੀ। ਹਾਂਜੀ। ਅੱਛਾ ਅੱਛਾ, ਮਤਲਬ ਕਿੱਦਾਂ ਦੀਆਂ ਰੌਣਕਾਂ ਹੁੰਦੀਆਂ ਸੀ 47 ਤੋਂ ਪਹਿਲਾਂ? ਬਹੁਤ ਹੁੰਦੀਆਂ, ਛੋਟੇ ਛੋਟੇ ਬਹੁਤ ਹੁੰਦੀਆਂ ਰੌਣਕਾਂ। ਅੱਛਾ, ਨੇੜੇ ਮੇਲਾ ਕਿਹੜਾ ਲੱਗਦਾ ਇੱਥੇ? ਮੇਲਾ ਨਣਿਆ ਗੁੱਗਾ ਪਹਿਲਾ ਮੇਲਾ ਉੱਥੇ ਦਾ, ਫਿਰ ਛੋਟੇ ਛੋਟੇ ਮੇਲੇ
कोई किती सूरी, कोई मतलब यह बढ़ाण, कोई जोल, कोई मतलब यह है भी त्यार वाले सारे पिंड सारे मेले शुरू हो जाते थे। तो तुम जाते थे और मैं घट ही जाता था, ये जाता था मैं घुलता करता ये घुलता शुरू किया एवं माड़ा मोटा किसी गए नहीं ये खुलिया नहीं मैं कि शुक्र मेले से चले जाना उन्होंने इतने स्कूल से गए स्कूल स्कूल हाँ जी कितने से गए इस इलाके स्कूल नगर चौंकी। अच्छा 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 नगर चौंकी हाँ जी। तुम पढ़ गए? मैं नहीं गया ये जाता रहा मैं नहीं गया। ਤੁਸੀਂ ਸੰਤਾਲੀ ਤੋਂ ਪਹਿਲਾਂ ਉੱਥੇ ਪੜ੍ਹਨ ਜਾਂਦੇ ਰਹੇ? ਹਾਂਜੀ ਸੰਤਾਲੀ। ਕੌਣ ਕੌਣ ਸੀਗੇ ਟੀਚਰ ਤੁਹਾਡੇ ਉਸਤਾਦ? ਮਾਸਟਰ ਸੋਹਣ ਲਾਲ, ਮਾਸਟਰ ਮਿਲਖੀ ਰਾਮ, ਦੀਨਾਨਾਥ ਬਾਂਸੀ। ਅੱਛਾ ਜੀ। ਹਾਂਜੀ ਅਤੇ ਨਾਲ ਫਿਰ ਹਿੰਦੂ ਸਿੱਖ ਮੁਸਲਮਾਨ ਸਿੱਖ ਤਾਂ ਘੱਟ ਹੋਣੇ ਨਾ? ਇੱਕ ਸਰਦਾਰ ਆਇਆ ਤਾਂ ਮਤਲਬ ਉੱਥੇ ਤੇ ਬਸੋਲੀ ਤੇ ਸਰਦਾਰ ਦਾ कश्मीर सिंह बड़ी दूर दूर दे बलौन दे भी आंदे ते हरोट दे भी आंदे ते फिर बसलेड़ शतहड़ बड़ूही सवारी उस वक्त होर स्कूल नेड़े कोई ना थो। अच्छा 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 सवारी दा कोई स्कूल ना थो इधर उपर नहीं हरोट सा हरोट कोई स्कूल ना सो उस वेला हरोट दे बच्चे ही आंदे थे खरां दे बच्चे भी आंदे थे इधर समांदरी दे भी आंदे थे जठवाड़े दे भी आंदे थे जी इधर दिलवां तक चरूड़ू तक यही स्कूल था। अच्छा अच्छा इधर वालों ताड़े ना पढ़ने वाले तो बहुत ही चल गए होने ना? हाँ वो भी चले गए। कोई स्कूल दे जिहड़े उन्हां दे नां याद है जिहड़े नाल पढ़दे सी दोस्त बन गए थे? हाँ शौकतली। वो केड़े पिंड दे सी? इस चौकी दा। अच्छा जी। हाँ जी भजलवा सलामतली सलामतली ते मोहम्मद दीन इसी पिंड दे थे ते होर पिंडा दे होर पिंडा दे बड़ूही दे एक मोहम्मद बख्श हाँ एक हसैन मोहम्मद मोहम्मद हसैन मोहम्मद असलाम अनायत। अच्छा जी संताली दे विच फिर की होया जी 1947 दे विच किद्दां किद्दां वापरिया इस पिंड ठीक रहा इत्थे कोई हमला तो नहीं होया? 47 विच बहुत जत्थे आए इस पिंड ते। हाँ बहुत जत्थे आए लक्ष्मण सिंह सूबेदार ने रोके ਉਹ ਹਾਂ ਉਹਨਾਂ ਬਾਰੇ ਜ਼ਰੂਰ ਗੱਲ ਕਰਨੀ ਹੈ। ਉਹ ਕਿੱਥੇ ਦੇ ਸੀਗੇ? ਉਹ ਨੰਦਗਰਾਂ ਦਾ ਸਾ ਰਾਜਪੂਤ ਸੀਗੇ ਰਾਜਪੂਤ ਸੂਬੇਦਾਰ ਸੂਬੇਦਾਰ ਲਕਸ਼ਮਣ ਸਿੰਘ ਸੂਬੇਦਾਰ ਮੇਜਰ ਲਕਸ਼ਮਣ ਸਿੰਘ ਦੀ। ਅੱਛਾ ਉਹਨਾਂ ਬਾਰੇ ਥੋੜ੍ਹੀਆਂ ਗੱਲਾਂ ਦੱਸੋ ਵੀ ਕਿੱਦਾਂ ਦੇ ਬੰਦੇ ਸੀ ਉਹ? ਉਹਨਾਂ ਨੇ ਉਸ ਵੇਲਾ ਇੱਥੇ ਟੁੰਡੇ ਬਾਜ਼ਾਰ ਆਏ ਇੱਕ 100,000 ਆਦਮੀ ਦੇ ਮੂਹਰੇ ਖੜ ਗਏ ਇਕੱਲਾ ਬੰਦਾ ਪਿੰਡ ਦੇ ਵੀ ਦੋ ਚਾਰ ਮਾਸਟਰ 5-7 ਇਕੱਠੇ ਕੀਤੇ ਉਹ ਖੜੋ ਗਏ ਇੱਥੇ ਜਿੱਥੇ ਦੇ ਮੂਹਰੇ जिथे का जोड़ा मोहरीदार था उसका नाम था तुलसू राजपूत तिलमेड़े का उसने कहा कि ये लोग नहीं मारने ये हमने हमारे नाल जमे हमारे नाल पड़े हम यहाँ रहे ये भी यहाँ रहे ये कोई पाकिस्तान नाल मुकाबला इतने नहीं होना वो मार उन्होंने लोगों का मुकाबला करो इन्हें क्या मुकाबला करना इन्हें कोई मुकाबला नहीं करना ये तो हमारे भाई हैं मरन जमण दुद्ध गुजरां दे घर ते आना हैं जी कोई भी ब्याह शादी होनी गुजरां दे घर ते ला पिपलू ताई सारे पिंडां च पिपलूई ताई गुजर दुद्ध जरूरत भी ब्याह शादी नो मरन मकान सोला कुछ भी है गुजरां दुद्ध मिलना ये नहीं मारने हमारे भाई है तुम सुनो कहा भी जे तो जबरदस्ती करनी है तो मैं थोड़े नाल इन्हां नू बुला के मुकाबला करूँगा। वाह वाह मैं मुकाबला करूँगा ये टोपी ला के तेरे के रखती है तुलसू राम ने तू इस बेला सूबेदार तो मैं तुलसू हाँ ये बच्चे नहीं मारने ये नहीं मारने हमारी जान साढ़े जान तड़के बाजी की थी इतने साढ़ा बाल बंगाल ना मकान जलिया तो ना किसी ने मारिया चौकी पिंड कि महान बंदे सी हाँ
ਸੂਬੇਦਾਰ ਮੇਜਰ ਲਕਸ਼ਮਣ ਸਿੰਘ ਬੰਦਾ ਹੀ ਤਾਂ ਜਿਹੜਾ ਇੱਕ ਲੱਖ ਦੇ ਮੋਹਰੇ ਖੜਾ ਆ ਇੱਥੇ ਦੋਨਾਂ ਮੋਹਰੇ ਨਹੀਂ ਖੜਾਉਂਦੇ ਕਹਿੰਦੇ ਛੱਡੋ ਪਰ ਮਰਨ ਦੇ ਸਾਰੇ ਉਹ ਇੱਕ ਲੱਖ ਦੇ ਮੋਹਰੇ ਇੱਥੇ ਤਾਂ ਲਾ ਕੇ ਜੋਲ ਤਾਂ ਹੀ ਜਿੱਥੇ ਦੀ ਬਿਆੜੀ ਅਗਿਆੜੀ ਇੱਥੇ ਦੀ ਤੁਸੀਂ ਹਿਸਾਬ ਲਾ ਲਓ ਟਿੱਲਿਆਂ ਦੇ ਪੱਥਰ ਜਿਸ ਨੇ ਇਤਨੇ ਬੰਦੇ ਰਹੇ ਜਿਸ ਲੱਖਾਂ ਦੇ ਇਨਕਲਾਬ ਜ਼ਿੰਦਾਬਾਦ ਪੱਥਰ ਹਿਲਦੇ ਤੇ ਪੱਥਰ ਟਿੱਲਿਆਂ ਦੇ ਹਿਲਦੇ ਤੇ ਪੱਥਰ ਧਰਤੀ ਹਿਲਦੀ ਸੀ ਉਸ ਵੇਲੇ ਵਾਹ ਉਸ ਵੇਲੇ ਖੜਾ ਹੋਇਆ ਉਹ ਹਾਂ ਤੁਸੀਂ ਪਹਿਲਾਂ ਤੋਂ ਜਾਣਦੇ ਸੀ ਉਹਨਾਂ ਨੂੰ ਨਹੀਂ ਪਹਿਲਾਂ ਸੀ ਅਸੀਂ ਸਾਡੇ ਛੋਟੇ ਛੋਟੇ ਸੀ ਨਾ ਸਾਡੇ ਬਜ਼ੁਰਗ ਸਾਡੇ ਬਜ਼ੁਰਗਾਂ ਨੂੰ ਜਾਣਦੇ ਸੀ ਸਾਡੇ ਬਜ਼ੁਰਗਾਂ ਨੂੰ ਜਾਣਦੇ ਸੀ ਉਹ ਤਾਂ ਉਹਨਾਂ ਨੇ ਇੱਕ ਤੜਕਾ ਮਤਲਬ ਇਹ ਵੀ ਮੁਕਾਬਲਾ ਕੀਤਾ ਉਹਨੇ ਬਿਲਕੁਲ ਨਹੀਂ ਮਾਰਨੇ ਕਿਸੇ ਨੂੰ ਨਹੀਂ ਮਾਰਿਆ ਹੱਕ ਹਕੂਕ ਬਿਲਕੁਲ ਅਗਰ ਜੇ ਚਲੇ ਜਾਏਂਗੇ ਤਾਂ ਹਮਾਰੇ ਭਾਈ ਆ ਕੇ ਮਕਾਨ ਮੇ ਰਹੇਗੇ ਉਹ ਕਹਾਂ ਜਾਏਂਗੇ ਜੋ ਪਾਕਿਸਤਾਨ 'ਤੇ ਆਏਗੇ ਉਹ ਇਹਨਾਂ ਮਕਾਨਾਂ ਮੇ ਰਹੇਗੇ ਜੇ ਫੂਕ ਦਿੱਤੇ ਜਲਾ ਦਿੱਤੇ ਤਾਂ ਇੱਥੇ ਕਿੱਥੇ ਰਹਿਣਾ ਉਹਨਾਂ ਨੇ ਬਹੁਤ ਸਿਆਣੀ ਗੱਲ ਸੀ ਕਿੱਥੇ ਰਹਿਣਾ ਉਹਨਾਂ ਨੇ ਇਹ ਨਹੀਂ ਮਾਰਨੇ ਆਪਣੀ ਖੁਸ਼ੀ 'ਤੇ ਚਲੇ ਜਾਣ ਆਪਣੀ ਖੁਸ਼ੀ 'ਤੇ ਜਾਣ ਅਸੀਂ ਨਹੀਂ ਮਾਰਨੇ ਹਾਂਜੀ ਇੱਕ ਗੱਲ ਮੈਂ ਇੱਥੇ ਮੁਕਾਬਲਾ ਕਰਨਾ ਤਾਂ ਬੰਨੇ ਬੰਨੋ ਚਲੋ ਮੈਂ ਚੱਲਦਾ ਤੁਹਾਡੇ ਨਾਲ ਅਤੇ ਇੱਧਰ ਵੀ ਅਤੇ ਉੱਧਰ ਵੀ ਇੱਕ ਬਹੁਤ ਵੱਡਾ ਪਾਗਲਪਨ ਹੋਇਆ ਉੱਧਰ ਮੁਸਲਮਾਨਾਂ ਨੇ ਹਿੰਦੂਆਂ ਸਿੱਖਾਂ ਦੇ ਘਰ ਸਾੜ ਦਿੱਤੇ ਇਹ ਸੋਚਿਆ ਹੀ ਨਹੀਂ ਕਿ ਇੱਧਰੋਂ ਮੁਸਲਮਾਨਾਂ ਨੇ ਜਾ ਕੇ ਕਿੱਥੇ ਰਹਿਣਾ ਇਸੇ ਤਰ੍ਹਾਂ ਇੱਧਰ ਹੋਇਆ ਹਿੰਦੂਆਂ ਸਿੱਖਾਂ ਨੇ ਮੁਸਲਮਾਨਾਂ ਦੇ ਘਰ ਸਾੜ ਦਿੱਤੇ ਹਾਲਾਂਕਿ ਉੱਥੋਂ ਜਿਹੜੇ ਉੱਜੜ ਕੇ ਆਉਣੇ ਸੀਗੇ ਉਹਨਾਂ ਨੇ ਆ ਕੇ ਉਹਨਾਂ ਘਰਾਂ 'ਚ ਵਸਣਾ ਸੀ ਜਾਣੀ ਕਿ ਆਪਣੇ ਪੈਰੀਂ ਆਪ ਕੁਹਾੜਾ ਮਾਰਨ ਵਾਲੀ ਗੱਲ ਕੀਤੀ ਆ ਅਤੇ ਸੂਬੇਦਾਰ ਮੇਜਰ ਲਕਸ਼ਮਣ ਸਿੰਘ ਹੁਣਾਂ ਵਰਗੇ ਸਿਆਣੇ ਬੰਦੇ ਵੀ ਸੀਗੇ ਜਿਹੜੇ ਬਹਾਦਰ ਵੀ ਸੀਗੇ ਵਧੀਆ ਇਨਸਾਨ ਵੀ ਸੀਗੇ ਜਿਹੜੇ ਮੋਹਰੇ ਹੀ ਖੜ੍ਹੇ ਹੋਏ ਇਹਨਾਂ ਨੇ ਇੱਕ ਬੜੀ ਸਿਆਣੀ ਗੱਲ ਕਹੀ ਕਿ ਇਸ ਘਰ ਸਾੜ ਦੋਗੇ ਉਹਨਾਂ ਨੇ ਆ ਕੇ ਰਹਿਣਾ ਕਿੱਥੇ ਰਹਿਣਾ ਵਾਹ ਮੁਕਾਬਲਾ ਕਰਨ ਤਾਂ ਬੰਨੇ ਬੰਨੋ ਚਲੋ ਮੈਂ ਚੱਲਦਾ ਤੁਹਾਡੇ ਨਾਲ ਮੋਹਰੇ ਮੈਂ ਚੱਲਣਾ ਚਲੋ ਮੇਰੇ ਨਾਲ ਮੇਰੇ ਕੋਲ ਪਿਸਤੌਲ ਵੀ ਹੈ ਬੰਦੂਕ ਵੀ ਹੈ ਤਲਵਾਰ ਵੀ ਹੈ ਹਰ ਚੀਜ਼ ਹੈ ਇਹਨਾਂ ਵਿਚਾਰੇ ਕੋਲ ਕਿਆ ਡਾਟ ਕੁਆਡੂ ਹੈ ਇਹ ਵਿਚਾਰੇ ਗਊਆਂ ਇਹਨਾਂ ਕੋਲ ਕਿਆ ਹੈ ਵਾਹ ਜੀ ਵਾਹ ਇਹਦਾ ਮਤਲਬ ਫਿਰ ਤੁਹਾਡੇ ਪਿੰਡ ਵਾਲੇ ਜਾਂ ਨੇੜੇ ਤੇੜੇ ਦੇ ਜਿਹੜੇ ਮੁਸਲਮਾਨ ਹੋਣਗੇ ਹਾਂਜੀ ਉਹ ਤਾਂ ਸੂਬੇਦਾਰ ਮੇਜਰ ਲਕਸ਼ਮਣ ਸਿੰਘ ਹੁਣਾਂ ਨੂੰ ਐਨ ਮੰਨਦੇ ਹੋਣੇ ਪੂਰਾ ਅੱਜ ਵੀ ਜਨਾਬ ਪਾਕਿਸਤਾਨ ਦੇ ਫੋਨ ਆਉਂਦੇ ਹਨ ਕਹਿੰਦੇ ਲਕਸ਼ਮਣ ਸਿੰਘ ਸੂਬੇਦਾਰ ਦੇ ਵਾਸੇ ਹੋਣ ਸੁਰਗ ਵਿੱਚ ਜਿਹਨਾਂ ਨੇ ਸਾਡੇ ਖਾਤੇ ਜਾਨ ਕੁਰਬਾਨ ਕੀਤੀ ਵਾਹ ਜੀ ਵਾਹ ਮਤਲਬ ਪੌਣੀ ਸਦੀ ਬਾਅਦ ਵੀ ਉਹ ਲੋਕ ਭੁੱਲੇ ਨਹੀਂ ਅਜੇ ਵੀ ਉਹ ਯਾਦਦਾਸ਼ਤ ਹੈ ਵੀ ਜਿਹਨਾਂ ਨੇ ਸਾਡੀ ਜਾਨ ਬਚਾਈ ਉਹਨਾਂ ਦੇ ਵਾਸੇ ਹੁਣ ਸੁਰਗ ਵਿੱਚ ਵਾਸੇ ਵਾਹ ਜੀ ਵਾਹ ਸਿਰ ਝੁਕਦਾ ਜੀ ਇਹਨਾਂ ਬੰਦਿਆਂ ਦੇ ਮੂਹਰੇ ਸਾਡੇ ਇਸ ਪਿੰਡ ਨੇ ਉਸ ਵਕਤ ਸਲਾਹ ਬਣਾ ਲਈ ਜਿਸ ਵਕਤ ਜੇ ਜਥੇ ਆਏ ਆਉਣੇ ਦੇ ਉਹਨਾਂ ਨੇ ਇੱਥੇ ਬੋਰੀਆਂ ਚੌਲਾਂ ਦੀਆਂ ਦਾਲਾਂ ਦੀਆਂ ਇਕੱਠੀਆਂ ਕਰ ਲਈਆਂ ਨਗਰ ਚੌਕੀ ਮਨਿਆਰ ਮੰਦਰ ਦੇ ਉੱਪਰ ਇੱਥੇ ਪਿੱਪਲ ਤੱਕ ਬੰਦੇ ਆ ਗਏ ਅਤੇ ਦੌੜ ਕੇ ਜੇ ਉੱਧਰ ਜਿਸ ਵੇਲੇ ਕਤਲੋ ਗਾਰਦ ਹੋਣ ਲੱਗਾ ਸ਼ਸਤਰ ਦੇ ਪਿੰਡ ਦੇ ਵਿੱਚ ਇੱਕ ਚੀਲ ਦੇ ਝੁੰਡ ਦੇ ਉੱਪਰ ਪੂਰਾ ਹੀ ਪਿੰਡ ਖਤਮ ਕੀਤਾ ਹੈ ਕਿਹੜਾ ਪਿੰਡ ਸੀਗਾ ਸ਼ਸਤਰ ਹਮੀਰਪੁਰ ਨਾਲ ਹਮੀਰਪੁਰ 'ਚ ਉਰਲੇ ਪਾਸੇ ਨੂੰ ਗੁਜਰਾਂ ਦਾ ਪਿੰਡ ਸੀ ਗੁਜਰਾਂ ਦਾ ਪਿੰਡ ਦਾ ਉਹਦੇ ਉਸ ਪਿੰਡ ਦਾ ਕੋਈ ਬੰਦਾ ਮਤਲਬ ਜਿੰਦਾ ਨਹੀਂ ਰਹਿਣ ਦਿੱਤਾ ਅੱਛਾ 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 ਉੱਥੇ ਤਾਂ ਬੰਦੇ ਨੱਠ ਕੇ ਇੱਥੇ ਆ ਗਏ ਜਿਹੜੇ ਇੱਥੇ ਆ ਗਏ ਇਸ ਪਿੰਡ ਦੇ ਵਿੱਚ ਆ ਗਏ ਉਹਨਾਂ ਬੰਦਿਆਂ ਪਰ ਉਂਗਲੀ ਨਹੀਂ ਚੱਕਣ ਦਿੱਤੀ ਹੈ ਪਿੰਡ ਸਾਡੇ ਵਿੱਚ ਰਾਮਾ ਪ੍ਰਧਾਨ ਬਾਂਸੀ ਮਾਸਟਰ ਮਾਸਟਰ ਮਿਲਕੀ ਰਾਮ ਸੋਹਣ ਲਾਲ ਇਹਨਾਂ ਬੰਦਿਆਂ ਨੇ ਇਕੱਠਾ ਕਰਕੇ ਅਨਾਜ ਮੰਦਰ ਦੇ ਉੱਪਰ ਰੱਖ ਲਿਆ ਫਿਰ ਸਾਨੂੰ ਕਿਹਾ ਵੀ ਤੁਹਾਨੂੰ ਅਸੀਂ ਹਿੰਦੂ ਬਣਾ ਲੈਣਾ ਹੈ ਅਸੀਂ ਕਿਹਾ ਅਸੀਂ ਹਿੰਦੂ ਬਣ ਜਾਣਾ ਫਿਰ ਉਸ ਵਕਤ ਪਹਿਲਾ ਜੱਥਾ ਆਇਆ ਤੁਲਸੂ ਦਾ ਬਹੀ 'ਤੇ ਉਸ ਜੱਥੇ ਨੇ ਮਤਲਬ ਇੱਥੇ ਇਸਨੇ ਸੂਬੇਦਾਰ ਨੇ ਲਕਸ਼ਮਣ ਸਿੰਘ ਨੇ ਉਹ ਰੋਕਿਆ ਫਿਰ ਉਸ ਤੋਂ ਬਾਅਦ ਉਹ ਮੁੜ ਗਿਆ ਜਿਸ ਵੇਲੇ ਜਥਾ ਤਾਂ ਫਿਰ ਮਤਲਬ ਤੁਲਸੂ ਧਾਰ ਗੁਜਰਾਂ 'ਤੇ ਜਥਾ ਆਇਆ ਤੁਲਸੂ ਇੱਕ ਹੋਇਆ ਇੰਨਾ ਕੁ ਬੰਦਾ ਤਾਂ ਚਰੂੜੂ ਦਾ ਉਹ ਵੀ ਤੁਲਸੂ ਸੀ ਇਹ ਵੀ ਤੁਲਸੂ ਦਾਤੂ ਦਾ ਇਹ ਦਾਤੂ ਧਾਰ ਗੁਜਰਾਂ 'ਤੇ ਜਿੰਨੇ ਵੀ ਮੁਸਲਮਾਨ 'ਤੇ ਜਿਹੜਾ ਨੱਠ ਗਿਆ ਲੁਕ ਗਿਆ ਬਚ ਉਹ ਬਚ ਗਿਆ ਬਾਕੀ ਉਹਨਾਂ ਨੇ
वो खत्म करते हैं। फिर जिस वेला ये तुलसी का जथा पिछे नहीं मुड़ता था ना, उस वेला उन्होंने मंदिर दे पर कहा रोटी खाओ तो वापस जाओ। 1500 आदमी था, उन्होंने रोटी पेंडिया ने खिलाई वापस कर दिता। असी उत्थे मंदिर दे विच बैठे थे, मंदिर दे विच उत्थे उस पिंड विच बैठे थे। फिर उसके बाद तुलसी का जिस जिस वेला जथा आया उस वेला उन्होंने ये किया रोटी खाओ तो मतलब है वापस चले जाओ, इन्हों पर उंगली नहीं असी चिकन देनी। फिर एक डकैत होया बचन सिंह बालिया का, फिर उसका जथा आ गया। ये मेरे ख्याल नूरपुर बेदी के कोल दा है। हाँ जी, उत्थे अच्छा वो आ गया उत्थे ते उदा ही 2-2500 आदमी था। फिर वह भी पिंड वालिया ने मतलब रोक दिता कि ये घर जेड़े न ये साढ़े भाई है न, जे इन्होंने जाना होगा तो इन्हों असी अपने हथी लैके छड़ांगे। फिर उसनों उन्होंने भी मंदिर पर उत्तर रोटी खिलाई, इन्नी कुर्बानी साढ़े वाह। तुसी भी मंदिर च रहे ना? नहीं, असी वापस आ गए ना घर। कुछ दिन मंदिर च रहे? ना ना, रोटी खाने गए। रोटी खाने जिस दिन वो आए ना, जथे आए न, उस दिन मतलब उत्थे रहे। फिर वापस आ गए? वापस आ गए। ते तुहाडा की नाम रखे, नाम बदले कुछ दिन? मेरा नाम दीन मोहम्मद की बजाय दीन मोहम्मद दीनानाथ रख दिता था। तुहाडा दीनानाथ, तुहाडा की सीगा? हैं, तुहाडा नाम बदल के? मेरा नाम राम सरन रखिया। वाह जी वाह। थोड़िया दिनों के बाद ऑर्डर आ गया कि जे तो इत्थे मुसलमान बन के रहना तो रहो, हिंदू बन के नहीं रहन देने। फिर ये ऑर्डर आ गया था गवर्नमेंट का, है फिर सानू असी ना बदल दे। ओही साढ़े ना दीन मोहम्मद इब्राहिम रह गए। तुहाडे अब्बा जी का की नाम रखा सी? उसका नाम रखा था लक्ष्मण सिंह। अच्छा, वाह जी वाह। हाँ, मेजर मेजर होने वाला नाम रख लिया। हाँ, तुहाडे अब्बा जी का की नाम रखा सी? मैनु याद नहीं, मैं झूठ जे कहा। अच्छा, नानक चंद रखता। अच्छा, नानकू का नानक चंद रखता। अच्छा, मतलब इदा थोड़ा जा समा तुसी एक महीना कटिया होगा, एक डेढ़ महीना? हाँ जी, दातू जेड़ा आया था ना उत्थे दे तार गुजरां दे, उन्हें मंदिर दे पर इन्ना बड़ा चांदी दे देवरां दा मतलब ढेर लाया, फिर साढ़े सामने वो बंडिया उन्हें। दातू दा चुरूडू दा एक हाकू गुजर था मोटू दा, उपर पक्की ठेडी मिलिया जत्थे नूं, दादू नूं पुछिया घोड़ी विच रहा था, वो मेरे मन चिट्टे कपड़े बंध दा उह सा भला मानस, वो कहिंदा की नां तेरा? कहिंदा हाकू है। कहिंदा हाकू है, मारी तलवार गर्दन ओ पई, घोड़ी लिया कर दादू होनी रुपये लद के टका ले कट तुरिया। अच्छा, नहीं जदों वो दादू होनी पैसे वंडदे सी, जेवर वंडदे सी, तुसीं देख रहे सी सीन? हाँ, उत्थे ही ते असीं मतलब फिरिया कर नाल देण बंडदे ते नाल देण। मैं समझ गया, कुछ आपो ज्यादा खा गया। चलो होगा सी चल। ते उस वेले फिर दिल किन्ने क डोलदे सी, किन्नी क घबराहट हुंदी सी? सानू तो कोई घबराहट नहीं हुई, सच्ची जिहड़ी गल है मतलब मदद हुण असीं तां इहे रहे। पर एक फिर भी दिल डरता तो होना भी, कतलो गारत भी हो सकती है। हाँ जी, डरता होंगे ही है। तो फिर जेडे परिवार चल गए? हाँ जी, वो फिर कुछ देर बाद गए? उन्होंने मतलब यह है जेड़ा अपनी मर्जी नाल चला गया वो चला गया। वो दरअसल बाहर का पिंड था एक करवासड़ा, एक जेड़ा मास्टर कुतुबद्दीन था, एक उत्थे ते था करवासड़े ते करमनी जी, इन्होंने बना ली सलाह, उन्होंने सलाह बना ली भी पाकिस्तान चलना साड़ी उत्थे मुसलमानी तकसीम। थोड़े दिन के बाद जेड़ा उस वक्त फिर
मतलब हुकूमत ने मतलब ये ऑर्डर कर दिते भी इन्हां दी जायदाद जिहड़ी है वो जे पाकिस्तान चली गई फिर भी इन्हां दी साडी जिहड़ी जायदाद है साडे ना रही साडे वास्ते रखी गवर्नमेंट ने साडी उस तरह नौकरियां उस तरह जायदाद सानू कोई मालूम नहीं है भी असीं ਅਸੀਂ ਇਹ ਸਮਝੇ ਸਾਡੇ ਅਸੀਂ ਇੱਥੇ ਦੇ ਹਾਂ ਨਹੀਂ ਉਹ ਮਾਸਟਰ ਹੋਣੀ ਸਭ ਤੋਂ ਪਹਿਲਾਂ ਸਲਾਹ ਕੀਤੀ ਸੀ ਵੀ ਚੋਰੀ ਚੋਰੀ ਨਿਕਲ ਜਾਓ ਆਪਾਂ ਚੱਲਦੇ ਹਾਂ ਉੱਧਰ ਹਾਂ ਇਹਨਾਂ ਨੇ ਉਹਨਾਂ ਨੇ ਬਣਾ ਲਈ ਨਾ ਸਲਾਹ ਫਿਰ ਕਿੰਨੇ ਪਰਿਵਾਰ ਚਲ ਗਏ ਕਾਫੀ ਚਲੇ ਗਏ ਜੀ ਇੱਥੇ 6 ਘਰ ਰਹੇ ਤੇ 40 ਘਰ ਨਹੀਂ ਫਿਰ ਤੁਹਾਨੂੰ ਦੱਸ ਕੇ ਗਏ ਮਿਲ ਕੇ ਗਏ ਦਾਖਲ ਹੋ ਗਏ ਮਿਲਟਰੀ ਵਾਲੇ ਲੈ ਗਏ ਕੈਂਪਾਂ 'ਚ ਦਾਖਲ ਹੋ ਗਏ ਕੋਈ ਹੁਸ਼ਿਆਰਪੁਰ ਦਾਖਲ ਹੋ ਗਿਆ ਕੋਈ ਦਿੱਲਵਾਂ ਦਾਖਲ ਹੋ ਗਏ ਮਿਲਟਰੀ ਵਾਲੇ ਲੈ ਗਏ ਤੁਹਾਡੇ ਬਜ਼ੁਰਗਾਂ ਨਾਲ ਨਹੀਂ ਦਿਲ ਕੀਤਾ ਜਾਣ ਨੂੰ ਜਾਂ ਤੁਸੀਂ ਨਹੀਂ ਦਾਣਾ ਪਾਣੀ 'ਚ ਅਸੀਂ ਨੱਠ ਗਏ ਜਦੋਂ ਫੌਜ ਆਈ ਹਾਂ ਉਸ ਵਕਤ ਔਡਰ ਹੋ ਗਏ ਅਤੇ ਵੀ ਜ਼ਬਰਦਸਤੀ ਕੱਢ ਲਿਆ ਪਾਕਿਸਤਾਨ ਦੇ ਔਡਰ ਹੋ ਗਏ ਅਤੇ ਤੁਸੀਂ ਲੁਕੇ ਫਿਰ ਹਾਂ ਅਸੀਂ ਨੱਠ ਗਏ ਅਤੇ ਲੁਕੇ ਜਾਓ ਆਲੇ ਦੁਆਲੇ ਟਮਾਟਰ ਨਹੀਂ ਕਰੀ ਜਾ ਉੜੇ ਅਤੇ ਤੁਹਾਡੇ ਚਾਚੇ ਤਾਇਆ ਜੋ ਕੋਈ ਗਿਆ ਉੱਧਰ ਮੇਰਾ ਤਾਇਆ ਗਿਆ ਪਾਕਿਸਤਾਨ ਕੀ ਨਾਂ ਜੀ ਰਜਾਦੂ ਮਾਮੇ ਗਏ ਮੇਰੇ ਪਾਕਿਸਤਾਨ ਕਿੱਥੇ ਰਹਿੰਦੇ ਉੱਧਰ ਉੱਥੇ ਤਾਂ ਹੁਣ ਕਿਆ ਪਤਾ ਜੀ ਕਿਹੜੀ ਜਗ੍ਹਾ ਰਹਿੰਦੇ ਹੈ ਜੀ 156 ਨਾਨਕੇ ਦੇ ਮੇਰੇ ਨਿਆਲ ਹੈ ਜੀ ਹੈ ਜੀ ਤਾਂ ਜਿਹੜੇ ਪਿਛਲੇ ਬੁੱਢੇ ਸੀ ਉਹ ਮਰ ਮੁੜ ਗਏ ਹੁਣ ਅਗਲੇ ਦਾ ਸਾਨੂੰ ਨਾਂ ਦਾ ਪਤਾ ਨਹੀਂ ਭੂਆ ਹੋਣਗੀਆਂ ਮਾਮੇ ਹੋਣਗੇ ਤਾਇਆ ਚਲਾ ਗਿਆ ਮਾਮਾ ਮੇਰਾ ਨੂਰ ਬਖਸ਼ਾ ਮਾਮਾ ਮੇਰਾ ਸਲਾਮ ਤੁਲੀਕ ਹੈ ਜੀ ਅੱਛਾ ਜੀ ਤਾਂ ਉਹ ਇੱਕ ਮੇਹਰ ਦੀਨ ਥਾ ਹੈ ਜੀ ਫੱਤੂ ਮੇਰਾ ਨਾਨਾ ਥਾ ਚਲ ਗਏ ਸਾਰੇ ਚਲੇ ਗਏ ਉਹ ਤੁਸੀਂ ਕਦੀ ਮਿਲ ਕੇ ਆਏ ਉਹਨਾਂ ਨੂੰ ਨਹੀਂ ਮੈਂ ਨਹੀਂ ਗਿਆ ਉਹ ਵੀ ਨਹੀਂ ਆਏ ਉਹ ਵੀ ਨਹੀਂ ਆਏ ਉਹਨਾਂ ਨੇ ਹੁਣ ਆਇਆ ਪਰੂ ਪਰਾਡੀ ਆ ਫੋਨ ਕੀਤੇ ਮੁੰਡੇ ਦਾ ਉਹ ਤਾਂ ਇਹਨਾਂ ਦਾ ਰਿਸ਼ਤੇ ਇਹਨਾਂ ਦਾ ਬਾਕ ਨਹੀਂ ਇਹ ਸਾਡੇ ਆਪਣੇ ਹੀ ਇਹਨਾਂ ਨੇ ਮੁੰਡੇ ਨੇ ਨੰਬਰ ਭੇਜਿਆ ਫਿਰ ਉਹਨਾਂ ਦਾ ਫੋਨ ਆਇਆ ਸਾਨੂੰ ਫਿਰ ਉਹ ਫੋਟੋ ਲੈ ਗਏ ਇਹਦਾ ਨਹੀਂ ਇਹਦਾ ਮੰਨ ਲਓ ਜਦੋਂ ਦਾ ਪਾਕਿਸਤਾਨ ਬਣਿਆ ਪਹਿਲੀ ਵਾਰੀ ਗੱਲ ਹੋਈ ਪਿਛਲੇ ਸਾਲ ਹਾਂ ਪਹਿਲੀ ਵਾਰ ਪਤਾ ਹੀ ਨਹੀਂ ਸੀਗਾ ਉਹ ਕਿੱਥੇ ਪਤਾ ਹੀ ਸਾਨੂੰ ਕਿੱਥੇ ਹੈ ਅਤੇ ਤਾਇਆ ਜੀ ਉਹਨਾਂ ਨੂੰ ਸਾਨੂੰ ਤਾਇਆ ਜਦ ਇੱਥੇ ਆਇਆ ਤਾਂ ਤਾਇਆ ਪਾਕਿਸਤਾਨ ਜਾ ਗੁਜ਼ਰ ਗਿਆ ਮਿਲਣ ਆਇਆ ਸੀ ਪੂਰਾ ਮਿਲਣ ਆਇਆ ਉਹ ਤਾਇਆ ਧੀਆ ਪੁੱਤਾ ਕੋਈ ਨਾ ਸੋ ਤੁਹਾਡੇ ਫਿਰ ਕੌਣ ਕੌਣ ਚਲ ਗਿਆ ਜੀ ਸਾਡਾ ਮਤਲਬ ਚਾਚੀ ਗਈ ਇੱਕ ਸਿਰਫ ਚਾਚਾ ਸਾਡਾ ਇੱਥੇ ਮਰ ਗਿਆ ਤਾ ਪਹਿਲਾਂ ਹੀ 47 ਵਿੱਚ ਨਹੀਂ 47 ਵਿੱਚ ਹਾਂ ਵੈਸੇ ਬਿਮਾਰ ਹੋ ਗਏ ਬਿਮਾਰੀ ਨਾਲ ਮਰ ਗਿਆ ਤਾ ਤਾਂ ਚਾਚੀ ਸਾਡੀ ਨੂੰ ਫਿਰ ਬੜੂਹੀ ਅਤੇ ਉਹਦੇ ਮਾਪੇ ਲੈ ਗਏ ਭਰਾ ਉਹਦਾ ਲੈ ਗਿਆ ਕੀ ਨਾਂ ਸੀ ਚਾਚੀ ਦਾ ਜੀ ਰਾਗਾ ਨਾਂ ਰਾਗਾ ਹਾਂਜੀ ਰਾਗਾ ਦਾ ਨਾਂ ਰਾਗਾ ਹਾਂਜੀ ਅੱਛਾ ਅੱਛਾ ਉੱਥੇ ਜਾ ਕੇ ਉਸਦੇ ਲੜਕੇ ਹੋਏ ਇੱਕ ਬਸ਼ੀ ਨਵੀਂ ਸ਼ਾਦੀ ਕਰਾ ਲਈ ਨਾ ਹਾਂ ਨਵੀਂ ਸ਼ਾਦੀ ਕਰਾ ਲਈ ਉਹਨੇ ਜਿਹੜੇ ਇੱਥੇ ਤੇ ਗਏ ਇੱਕ ਲੜਕਾ ਤਾਂ ਤਿੰਨ ਸਾਲ ਦਾ ਤਾਂ ਇੱਕ ਕੋਈ 1.5 ਸਾਲ ਦਾ ਅੱਛਾ ਪਹਿਲਾਂ ਵੀ ਸੀਗੇ ਬੱਚੇ ਹਾਂ ਜਿਹੜੇ ਲੜਕੇ ਕੀ ਨਾਂ ਸੀ ਉਹਨਾਂ ਦੇ ਇੱਕ ਦਾ ਨਾਂ ਬਸ਼ੀਰ ਹੈ ਬੜੇ ਦਾ ਨਾਂ ਬਸ਼ੀਰ ਹੈ ਛੋਟੇ ਦਾ ਨਾਂ ਅਨੈਤ ਹੈ ਅੱਛਾ ਅੱਛਾ ਉਹ ਕਿਹੜੀ ਚਾਚੀ ਰਹਿੰਦੀ ਹੁਣ ਚਾਚੀ ਚਾਚੀ ਜਿਹੜੀ ਹੈ ਉਹ ਤਾਂ ਹੈਗੀ ਹੈ ਮਾਂਗਾ ਮੰਡੀ ਮਰ ਗਈ ਹੈ ਹੁਣ ਤੁਸੀਂ ਜਾ ਕੇ ਮਿਲ ਕੇ ਆਏ ਮੈਂ ਮਿਲਿਆ ਤੁਸੀਂ ਕਿੰਨੀ ਵਾਰੀ ਗਏ ਜੀ ਮੈਂ 2 ਦਫਾ ਗਿਆ ਪਾਕਿ ਇਹ ਕੋਈ ਮਿਲਿਆ ਤੁਹਾਨੂੰ ਆਪਣੇ ਪਿੰਡ ਦਾ ਉੱਧਰ ਹਾਂਜੀ ਉੱਥੇ ਪਿੰਡ ਦੇ ਆਪਣੇ ਕਲਾਸ ਫੈਲੋ ਜਾਂ ਨਾਲ ਕਲਾਸ ਫੈਲੋ ਮੇਰਾ ਮੁਹੰਮਦ ਦੀਨ ਤਾ ਚਿਰਾਗ ਦੀਨ ਤਾਂ ਸਦਰ ਦੀਨ ਤਾ ਮਿਲੇ ਸਾਰੇ ਮਿਲੇ ਉਹ ਕਿੱਥੇ ਰਹਿੰਦੇ ਆ ਮਾਂਗਾ ਮੰਡੀ ਹੈ ਮੰਡੀ ਬਹਾਵਲ ਦੀਨ ਅੱਛਾ ਤਾਂ ਜਿਹੜੇ ਮੁੰਡੇ ਨੇ ਇਹ ਇੱਕ ਮਾਂਗਾ ਮੰਡੀ ਰਹਿੰਦਾ ਤਾਂ ਇੱਕ ਬਸ਼ੀਰ ਜਿਹੜਾ ਉਹ ਲਾਹੌਰ ਰਹਿੰਦਾ ਅੱਛਾ ਅਤੇ ਮਤਲਬ ਤੁਹਾਡਾ ਜਿਹੜਾ ਆਹ ਪਿੰਡ ਸੀਗਾ ਹਾਂਜੀ ਉੱਧਰ ਕਿੰਨੇ ਪਿੰਡਾਂ 'ਚ ਜਾ ਕੇ ਬੈਠਾ ਹੋ ਇੱਕ ਜਗ੍ਹਾ ਜਾ ਕੇ ਬੈਠੇ ਅੱਛਾ ਬਸ ਮਾਂਗਾ ਮੰਡੀ ਮੰਡੀ ਬਹੁਤ ਮੰਡੀ ਬਹਾਵਲ ਦੀ ਬਹੁਤ ਤਹਿਸੀਲ ਫਾਲੀਆ ਚੱਕ ਨੰਬਰ 21 ਮਤਲਬ ਮੰਡੀ ਬਹਾਵਲ ਦੀ ਤਹਿਸੀਲ ਫਾਲੀਆ ਉੱਥੇ ਅੱਛਾ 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 ਤੁਸੀਂ ਕਿੰਨੇ ਸਾਲਾਂ ਬਾਅਦ ਗਏ ਸੀ ਫਿਰ ਉਹ 5-6 ਸਾਲਾਂ 10 ਸਾਲਾਂ ਬਾਅਦ ਗਏ ਅੱਛਾ ਤੁਹਾਨੂੰ ਬੜੇ ਬੰਦਿਆਂ ਨੇ ਰੋ ਰੋ ਮਿਲੇ ਹੋਣੇ ਉੱਥੇ
हाँ जी जोर वो मतलब है वो दरअसल इतने वो बशीर जड़ा मैं लड़की की शादी करनी थी अपनी दी उस वक्त तो मेरा जड़ा कुड़म है बड़ू ही उदी भैन बनवा आए थे उस वक्त इतने सानू उस वक्त कोई पता नहीं था कि कितने हैं वो कितने नहीं है। फिर उन्होंने दसिया भी थोड़े जड़े भरा हैं वो साढ़े मुंड रहेंगे। अच्छा फिर वो इतने से जिस वेला वापस गए उन्होंने जाके उसके नाल गल कर दी बशीर के ना कि थोड़े जड़ा भरा उसके साढ़े भरा ने शादी लड़के लड़के की करनी। अच्छा अच्छा फिर थोड़िया दिनों के बाद उसकी चिट्ठी आ गई मैं भी फोन फून उस वेला ना सो चलते चिट्ठी आ गई कि भाई साहब जे तू मैनू कहें तो मैं लड़की की शादी भरा सकना। अच्छा फिर उस दिन उस वक्त फिर दिन से सारे पाँच छः सत्त दिन जी जी तो आखिरकार उस वक्त फिर मेरे इंद्र ने सोचा भी जब वो इस गलों कहता तो मतलब यह है कि किस तरह हो गया चिट्ठी पाइए तो अठी दिन ही जाकर पहुँच गई। फिर मैं उन्हें से टैलीफोन किया फिर भाई आ जा फिर वो जिस वेला आया उन्हें उन्हें तो आके मैं टैलीफोन किया। अच्छा है तो उस वेला उन्हें तो बस चल रही थी रात ने वो वकील पास आया। वकील कौन सी है वकील कौन वकील कोई वो मैं नहीं ना अच्छा, पूछा अच्छा, अच्छा। किसी वकील के पास रहा। अच्छा अच्छा वकील फिर वो मैनू टैलीफोन आया चौकी भाई मतलब है मैं आ गया उन्हें तो मतलब है मैनू आके ले जा। उस वक्त बस इतने चलना रही थी मैं क्या इतने तो बस चलना रही है वकील ने पूछ उस बस बैठ जा मैं चौकी ले जा। फिर उस बाद वो मतलब है बस बैठा मैं चौकी उन्हों लिया लड़की की शादी पर वो आ गया शादी के बाद वो वापस चला गया। अच्छा उसके बाद मेरे ही दिल ने मनिया कि चलो अभी भी मिल लीए ना। उस वक्त वो फोरमैन था नहीं ताड़े जिहड़े पिंड तो गए बंदे हाँ जी उन्होंने तरक्की की थी काफ़ी ठीक रहे इन्हों मुंडिया ने तरक्की की थी। ठीक है साढ़े नाम बहुत अच्छे ते जमीन साड़ी जड़ी है उन्होंने वो साढ़े पास है बाबा साडा इत्थे ही मर गया जमीन उन्होंने जिहड़ी बाबे का नाम थी वह पाकिस्तान चले गए उन्होंने जमीन तुहानू तुहाडे वह बंदे मिले पहलवान करमदीन वह मेरी जांदे नूं गुजर गए। ओहो तुहाडे मन दे विच तां गल होणी उहनूं मिलना जरूरी है उहदी कबर ते गए। हाँ जी उहदी कबर कबर पर मुंडे थे उहदे रमजान का शौक तली उन्होंने मिल के आ गए वो इतों जाते ही मर गए डैथ हो गई सी राह। हाँ ना राह बैठे नहीं सियालकोट गुजरे पिंड पसंद करता था भी कि थां बैठी सियालकोट चला के फिरता किता जो बाहर घूमना आदमी हूँ उन्होंने खुशी होंगी भी कितने कितने घूमी। हाँ बिल्कुल फिर सियालकोट जा रहा सियालकोट जाके तो उत्थे जाकर कोई ऐसा दिल में गल आई उ गुजर गया। ਤੁਹਾਡਾ ਉਸਤਾਦ ਫਿਰ ਸਿਆਲਕੋਟ ਪੂਰਾ ਹੋਇਆ ਹੈ। ਹਾਂਜੀ ਕਿੱਥੇ ਕੋਈ ਜੰਮਦਾ ਹਾਂਜੀ ਹੈ ਕਿੱਥੇ ਉਹ ਪੂਰਾ ਹੋ ਜਾਂਦਾ ਉਹ ਉਹਨੂੰ ਕਹਿਣ ਵੀ ਤੁਸੀਂ ਇੱਥੇ ਇੱਥੇ ਆ ਕੇ ਤੈਨੂੰ ਹਰ ਚੀਜ਼ ਖਾਣ ਨੂੰ ਮਾਲਟਾ ਅੰਗੂਰ ਹਰ ਚੀਜ਼ ਖਾਣ ਨੂੰ ਤੂੰ ਪਹਾੜ ਨੂੰ ਕਿਉਂ ਲਾਉਂਦਾ ਕਹਿੰਦਾ ਸਾਨੂੰ ਕਿੰਨੂ ਕਾਂਗੂ ਸਾਨੂੰ ਜਿਹੜੇ ਸਾਨੂੰ ਉਹੀ ਖਰੇ ਤੇ ਜਿਹੜੇ ਕਿੰਨੂ ਕਾਂਗੂ ਕਹਿੰਦੇ ਸਾਨੂੰ ਉਹੀ ਖਰੇ ਇਹ ਨਹੀਂ ਖਰੇ ਲੱਗਦੇ। अच्छा तुसी गल कर लगे सी कोई जाना नहीं चाहता सी किद्दां गया उहदी पूरी कहानी सुनाओ उस्ताद। उहदे पास थी बंदूक। अच्छा अच्छा वो 47 ते पहला मतलब जमा हो गई थी 47 ते पहला जमा हो गई थी बंदूक वो फिर बंदूक लैन गया बंदूक लैन गए ते पिछे ते वो मिलिट्री आई मुसलमाना दी है वो मिलिट्री जबरदस्ती टब्बर कबीले लै गया उहदी वाइफ नूं उहदी पत्नी नूं बच्चे लै गए फिर उन्होंने जाना पै गया।
ਜਾਣਾ ਨਾ ਸੀ ਜਾਂਦਾ। ਜਦੋਂ ਗਿਆ ਫਿਰ ਰੋਂਦਾ ਗਿਆ ਹੋਣਾ, ਮਿਲ ਕੇ ਗਏ ਸੀ ਕੋਈ ਚਿੱਠੀ ਆਈ ਸੀ ਉਹਨਾਂ ਦੀ ਉੱਧਰੋਂ? ਚਿੱਠੀਆਂ ਆਉਂਦੀਆਂ ਰਹਿੰਦੀਆਂ। ਚਲੋ ਹੁਣ ਗੱਲਬਾਤ ਦੇ ਅਖੀਰ 'ਚ ਇਹਨਾਂ ਦੀ ਸੁਨੇਹਾ ਦੇ ਦਿਓ ਆਪਣੇ ਪਿੰਡ ਵਾਲਿਆਂ ਨੂੰ, ਤੁਸੀਂ ਵੀ ਦੇ ਦਿਓ, ਇਹਨਾਂ ਤੋਂ ਵੀ ਲੈਂਦੇ ਸੁਨੇਹਾ ਜਿਹੜੇ ਇਸ ਨਗਰ ਤੋਂ ਗਏ, ਉਹਨਾਂ ਨੂੰ ਦੱਸੋ ਆਪਣੇ ਬਾਰੇ, ਸੁਨੇਹਾ ਦਿਓ ਕੋਈ, ਅਤੇ ਗੱਲਬਾਤ ਸੁਣਨੀ ਆ ਉਹਨਾਂ ਨੇ। ਰਾਜੀ ਖੁਸ਼ੀ ਦਾ ਹੀ ਹੈ ਵੀ ਅਸੀਂ ਰਾਜੀ ਖੁਸ਼ੀਆਂ ਬੜੇ ਅੱਛੇ ਹਾਂ ਐਸ਼ੋ ਆਸ਼ਰਤ ਵਿੱਚ। ਠੀਕ ਹੈ ਜੀ, ਠੀਕ ਹੈ, ਮਾਹੌਲ ਵਧੀਆ, ਪਿਆਰ ਮੁਹੱਬਤ ਸਾਰਿਆਂ ਦਾ। ਠੀਕ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਅਸੀਂ ਰਾਜੀ ਖੁਸ਼ੀ ਹਾਂ ਆਪਣੇ ਘਰ, ਬੱਚਿਆਂ ਕਬੀਲਿਆਂ ਨਿਆਣੇ, ਸਾਨੂੰ ਕੋਈ ਹੜਕਾ ਧੜਕਾ ਕੋਈ ਨਹੀਂ, ਬੱਚੇ ਜੁੜੇ ਕਰਦੇ, ਆਪੋ ਆਪਣਾ ਖਾਂਦੇ ਪੀਂਦੇ, ਐਸ਼ ਕਰਦੇ, ਅਸੀਂ ਮਰਨ ਨੂੰ ਤਿਆਰ ਹਾਂ। ਨਹੀਂ ਨਹੀਂ, ਐ ਨਾ ਕਹੋ। ਆਹੋ, ਨਾ ਨਾ, ਮਰਨਾ ਹੀ ਇੱਕ ਦਿਨ, ਉਹ ਸਭ ਨੇ ਮਰਨਾ ਜੀ। ਲਓ ਜੀ, ਕਹਾਣੀ ਸੁਣੀ ਤੁਸੀਂ ਬਜ਼ੁਰਗਾਂ ਦੀ, ਅਤੇ ਇਸ ਕਹਾਣੀ ਦੇ ਵਿੱਚ, ਕਹਾਣੀ ਕਾਹਦੀ ਹੈ, ਇਹ ਜ਼ਿੰਦਗੀ ਦਾ ਇੱਕ ਸਫ਼ਰ ਆ ਜਿਹਦੇ ਵਿੱਚ ਪਿਆਰ ਵੀ ਆ, ਵਿਛੋੜੇ ਵੀ ਆ, ਦਰਦ ਵੀ ਆ, ਬਹੁਤ ਕੁਛ ਆ ਜੀ। ਇਸ ਤਰ੍ਹਾਂ ਦੇ ਹਜ਼ਾਰਾਂ ਲੱਖਾਂ ਲੋਕ 47 ਦੇ ਵਿੱਚ ਇੱਧਰ ਉੱਧਰ ਪਰਿਵਾਰ ਵੰਡੇ ਗਏ, ਅਤੇ ਕਈਆਂ ਦਾ ਤਾਂ ਪਤਾ ਹੀ ਨਹੀਂ ਲੱਗਾ, ਜਿਵੇਂ ਇਹ 72-73 ਸਾਲਾਂ ਬਾਅਦ ਇਹਨਾਂ ਨੂੰ ਸ਼ਬਦ ਹੋਣੀ ਮਿਲਾਇਆ, ਉਹਨਾਂ ਦਾ ਵੀ ਧੰਨਵਾਦ। ਅਤੇ ਇਹ ਗਏ ਅਤੇ ਇਹ ਆਪਣੇ ਉਸਤਾਦ ਨੂੰ, ਜਿਹਨਾਂ ਨੂੰ ਦੇਖ ਕੇ ਇਹਨਾਂ ਨੇ ਪਹਿਲਵਾਨ ਬਣੇ ਸੀਗੇ, ਉਹਨਾਂ ਨੂੰ ਮਿਲ ਨਹੀਂ ਸਕੇ, ਅਤੇ ਉਹਨਾਂ ਦੀ ਆਪਣੀ ਕਹਾਣੀ ਕਰਮਦੀਨ ਉਹਨਾਂ ਦੀ, ਕੋਈ ਜਾਣਾ ਹੀ ਨਹੀਂ ਚਾਹੁੰਦੇ ਸੀ, ਕਿਵੇਂ ਜਾਣਾ ਪਿਆ ਉਹਨਾਂ ਨੂੰ, ਮਤਲਬ ਇਹ ਦਰਦਾਂ ਭਰੇ ਕਿੱਸੇ ਆ ਜੀ। ਇਹਨਾਂ ਬਜ਼ੁਰਗਾਂ ਨੇ ਆਪਣੇ ਨਾਲ ਹੀ ਕਬਰਾਂ 'ਚ ਲੈ ਜਾਣੇ ਆ, ਇਸ ਕੋਸ਼ਿਸ਼ ਵਿੱਚ ਮੈਂ ਆਇਆ ਸੀਗਾ। ਸ਼ੌਕਤ ਹੋਣਾ ਦਾ ਧੰਨਵਾਦ ਕਿ ਮੈਨੂੰ ਇੱਥੇ ਲੈ ਕੇ ਆਏ ਔਰ ਇੰਨੇ ਵਧੀਆ ਇਨਸਾਨਾਂ ਨਾਲ ਮੁਲਾਕਾਤ ਕਰਵਾਈ। ਚਲੋ ਬਜ਼ੁਰਗੋ, ਤੁਹਾਡਾ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ।